ਦਿੱਤਾ ਬਰਦਾਸ ਦਿਓ ਸੁਰਿੰਦਰ ਸਿੰਘ ਦਾ ਪੇਪਰ ਹੈ ਜੀ ਉਹ ਆ ਨਹੀਂ ਸਕੇ ਕਿਸ ਕਾਰਨ ਕਰਕੇ ਮੈਂ ਉਹਦਾ ਪੇਪਰ ਰੀਡ ਕਰ ਰਿਹਾ ਵਲਾਦੀਮਿਰ ਵਣਗਲਸਕੀ ਇੱਕ ਵਿਸ਼ਲੇਸ਼ਣ ਇਸ ਖੋਜ ਪੱਤਰ ਦਾ ਉਦੇਸ਼ ਰੂਸ ਦੇ ਇੱਕ ਮਹੱਤਵਪੂਰਨ ਚਿੰਤਕ ਦਾਰਸ਼ਨਿਕ ਸਮਾਜ ਸ਼ਾਸਤਰੀ ਵਿਗਿਆਨੀ ਅਤੇ ਇਤਿਹਾਸਕਾਰ ਵਲਾਦੀਮਿਰ ਵਣਗਲਸਕੀ ਦੀਆਂ ਦਾਰਸ਼ਨਿਕ ਧਾਰਨਾਵਾਂ ਦਾ ਤਵਾਰਫ ਵਿਸ਼ਲੇਸ਼ਣ ਅਤੇ ਮੁਲਾਂਕਣ ਪੇਸ਼ ਕਰਨਾ ਹੈ। ਵਲਾਦੀਮਿਰ ਮੂਲ ਰੂਪ ਵਿੱਚ ਭਾਵੇਂ ਇੱਕ ਤੱਤ ਵਿਗਿਆਨੀ, ਖਣਿਜ ਵਿਗਿਆਨੀ ਅਤੇ ਕੁਦਰਤੀ ਵਿਗਿਆਨਾਂ ਦੇ ਖੇਤਰ ਦੀ ਇੱਕ ਵਿਰਾਟ ਹਸਤੀ ਹੈ। ਇਸ ਦੇ ਨਾਲ ਨਾਲ ਉਸ ਦੀਆਂ ਦਾਰਸ਼ਨਿਕ ਧਾਰਨਾਵਾਂ ਅਤੇ ਸੰਕਲਪਨਾਵਾਂ ਦੀ ਵੀ ਪੱਛਮੀ ਦਰਸ਼ਨ ਸ਼ਾਸਤਰ ਦੇ ਖੇਤਰ ਵਿੱਚ ਗੌਰਵਸ਼ਾਲੀ ਹਨ। ਵਲਾਦੀਮਿਰ ਦਾ ਜਨਮ 12 ਮਾਰਚ 1863 ਈਸਵੀ ਨੂੰ ਸੈਂਟ ਪੀਟਰਸਬਰਗ ਵਿੱਚ ਹੋਇਆ। ਉਸਦਾ ਪਿਤਾ ਅਰਥ ਸ਼ਾਸਤਰ ਦਾ ਪ੍ਰੋਫੈਸਰ ਸੀ। ਵਰਨਾਦਸਕੀ ਨੇ ਸਥਾਨਕ ਸੰਸਥਾਵਾਂ ਤੋਂ ਮੁੱਢਲੀ ਸਿੱਖਿਆ ਹਾਸਲ ਕਰਨ ਉਪਰੰਤ 1885 ਈਸਵੀ ਵਿੱਚ ਸੈਂਟ ਪੀਟਰਸਬਰਗ ਸਟੇਟ ਯੂਨੀਵਰਸਿਟੀ ਤੋਂ ਗ੍ਰੈਜੂਏਟ ਡਿਗਰੀ ਪ੍ਰਾਪਤ ਕੀਤੀ। 1890 ਈਸਵੀ ਵਿੱਚ ਉਚੇਰੀ ਸਿੱਖਿਆ ਲਈ ਉਹ ਮਾਸਕੋ ਚਲਾ ਗਿਆ। 1897 ਵਿੱਚ ਸੈਂਟ ਪੀਟਰਸਬਰਗ ਯੂਨੀਵਰਸਿਟੀ ਤੋਂ ਉਸ ਨੇ ਡਾਕਟਰੇਟ ਦੀ ਡਿਗਰੀ ਪ੍ਰਾਪਤ ਕੀਤੀ। ਆਪਣੇ ਜੀਵਨ ਕਾਲ ਵਿੱਚ ਉਸ ਨੇ ਯੂਰਪ ਦੇ ਬਹੁਤ ਸਾਰੇ ਸ਼ਹਿਰਾਂ ਅਤੇ ਦੇਸ਼ਾਂ ਵਿੱਚ ਵਿੱਦਿਅਕ ਪ੍ਰਬੰਧ ਕੀਤੇ। ਇਸ ਤੋਂ ਇਲਾਵਾ ਉਸ ਨੇ ਆਪਣੇ ਜੀਵਨ ਕਾਲ ਵਿੱਚ ਵਿਸ਼ਵ ਦੀਆਂ ਵੱਡੀਆਂ ਵਿੱਦਿਅਕ ਸੰਸਥਾਵਾਂ ਵਿੱਚ ਇੱਕ ਅਧਿਆਪਕ ਅਤੇ ਮੁਖੀ ਦਾ ਕਾਰਜ ਵੀ ਕੀਤਾ। ਵਲਾਦੀਮਿਰ ਨੇ ਯੂਕਰੇਨ ਵਿੱਚ ਰਹਿੰਦੇ ਹੋਏ ਯੂਕਰੇਨੀਅਨ ਅਕਾਦਮੀ ਆਫ ਸਾਇੰਸ ਦੀ ਸਥਾਪਨਾ ਕੀਤੀ। ਇਸ ਸੰਸਥਾ ਨੂੰ ਅੱਜ ਕੱਲ੍ਹ ਨੈਸ਼ਨਲ ਅਕਾਦਮੀ ਆਫ ਸਾਇੰਸ ਆਫ ਯੂਕਰੇਨ ਕਿਹਾ ਜਾਂਦਾ ਹੈ। ਉਸ ਨੇ ਵਿਗਿਆਨ ਦੀਆਂ ਕਈ ਸ਼ਾਖਾਵਾਂ ਜਿਵੇਂ ਨੂਸਫੇਅਰ, ਬਾਇਓਸਫੇਅਰ ਅਤੇ ਕ੍ਰਿਸਟੈਲੋਗ੍ਰਾਫੀ ਆਦਿ ਨੂੰ ਸਥਾਪਿਤ ਕੀਤਾ। ਉਸ ਨੇ ਵਿਗਿਆਨ ਦੀਆਂ ਪੂਰਵ ਪ੍ਰਚਲਿਤ ਸ਼ਾਖਾਵਾਂ ਜਿਵੇਂ ਜੀਆਲੋਜੀ, ਮਿਨਰੋਲੋਜੀ, ਜੀਓ ਕੈਮਿਸਟਰੀ ਅਤੇ ਬਾਇਓਜੋ ਕੈਮਿਸਟਰੀ ਨੂੰ ਵਿਕਸਿਤ ਕਰਨ ਵਿੱਚ ਯੋਗਦਾਨ ਪਾਇਆ। ਵਲਾਦੀਮਿਰ ਨੇ ਅਨੇਕਾਂ ਖੋਜ ਪੱਤਰਿਕਾਵਾਂ ਵਿੱਚ ਵਿਭਿੰਨ ਅਨੁਸ਼ਾਸਨਾਂ ਸੰਬੰਧੀ ਬਹੁਤ ਸਾਰੇ ਖੋਜ ਪੱਤਰ ਪ੍ਰਕਾਸ਼ਿਤ ਹੁੰਦੇ ਰਹੇ। 1924 ਵਿੱਚ ਉਸ ਦੀ ਖੋਜ ਪੁਸਤਕ ਜੀਓ ਕੈਮਿਸਟਰੀ ਦਾ ਪਹਿਲਾ ਸੰਸਕਰਣ ਪ੍ਰਕਾਸ਼ਿਤ ਹੋਇਆ। 1926 ਵਿੱਚ ਉਸ ਦੀ ਪੁਸਤਕ ਦਾ ਬਾਇਓਸਫੇਅਰ ਪ੍ਰਕਾਸ਼ਿਤ ਹੋਈ। ਇਸ ਤੋਂ ਇਲਾਵਾ ਫੀਚਰ ਆਫ ਜੀਓ ਕੈਮਿਸਟਰੀ 1927 ਅਤੇ ਐਸੇ ਔਨ ਜੀਓ ਕੈਮਿਸਟਰੀ 1933 ਉਸ ਦੀਆਂ ਹੋਰ ਮਹੱਤਵਪੂਰਨ ਪੁਸਤਕਾਂ ਹਨ। 6 ਜਨਵਰੀ 1945 ਈਸਵੀ ਨੂੰ ਮਾਸਕੋ ਵਿੱਚ ਵਲਾਦੀਮਿਰ ਦੀ ਮੌਤ ਹੋਈ। ਕੁਦਰਤੀ ਵਿਗਿਆਨਾਂ ਦਾ ਆਧੁਨਿਕ ਬੋਧ ਵਲਾਦੀਮਿਰ ਦੀਆਂ ਦਾਰਸ਼ਨਿਕ ਧਾਰਨਾਵਾਂ ਦਾ ਵਿਦਾ ਬਿੰਦੂ ਬਣਦਾ ਹੈ। ਆਧੁਨਿਕ ਵਿਗਿਆਨ ਨੂੰ ਹੋਰ ਵਧੇਰੇ ਵਿਵਹਾਰਿਕ, ਲਾਭਕਾਰੀ ਅਤੇ ਸਮੁੱਚੀ ਮਾਨਵਤਾ ਲਈ ਕਲਿਆਣਕਾਰੀ ਬਣਾਉਣ ਦੀ ਚੇਸ਼ਟਾ ਉਸ ਦੀ ਕਾਰਜਸ਼ੀਲਤਾ ਦਾ ਪ੍ਰੇਰਣਾ ਬਣਦੀ ਹੈ। ਲਿਵਿੰਗ ਮੈਟਰ ਦੀ ਸੰਕਲਪਨਾ ਵਲਾਦੀਮਿਰ ਦੇ ਦਾਰਸ਼ਨਿਕ ਚਿੰਤਨ ਦੀ ਬੁਨਿਆਦ ਹੈ। ਉਸ ਅਨੁਸਾਰ ਜੀਵੰਤ ਪਦਾਰਥ ਵਿੱਚ ਸਾਰਾ ਸੰਜੀਵ ਜਗਤ ਆਪਣੇ ਹੁਜ਼ਮ, ਰਸਾਇਣਿਕ ਸੰਰਚਨਾ, ਊਰਜਾ ਨਿਕਾਸ ਅਤੇ ਖਲਾਅ ਵਿੱਚ ਮੌਜੂਦਗੀ ਦੇ ਗੁਣਾਂ ਅਨੁਸਾਰ ਸ਼ਾਮਿਲ ਹੈ। ਇਸ ਧਾਰਨਾ ਨੇ ਪਦਾਰਥ ਦੀ ਮਾਤਰਾ ਅਤੇ ਭਾਰ ਦੇ ਵਿਸ਼ਲੇਸ਼ਣ ਲਈ ਇੱਕ ਨਵਾਂ ਮਾਰਗ ਹੋਂਦ ਵਿੱਚ ਲਿਆਂਦਾ। ਇਸ ਤਰ੍ਹਾਂ ਉਸ ਨੇ ਆਧੁਨਿਕ ਗਣਿਤ ਸ਼ਾਸਤਰ ਵੱਲ ਭੂ ਵਿਗਿਆਨ ਅਤੇ ਜੀਵ ਵਿਗਿਆਨ ਦੇ ਦੁਆਰ ਖੋਲ੍ਹ ਦਿੱਤੇ, ਜਦੋਂ ਕਿ ਉਸ ਤੋਂ ਪੂਰਬੀ ਪਹੁੰਚ ਕੇਵਲ ਗਿਣਾਤਮਿਕ ਅਤੇ ਜਿਓਮੈਟਰੀਕਲ ਸੀ। ਨਿਊਸਪੇਅਰ ਦੀ ਹੋਂਦ ਦੀ ਲੱਭਤ ਰੂਸੀ ਬ੍ਰਹਿਮੰਡ ਸ਼ਾਸਤਰ ਵਿੱਚ ਵਲਾਦੀਮਿਰ ਦਾ ਇੱਕ ਹੋਰ ਮਹੱਤਵਪੂਰਨ ਯੋਗਦਾਨ ਹੈ। ਵਲਾਦੀਮਿਰ ਅਨੁਸਾਰ ਧਰਤੀ ਦੇ ਵਿਕਾਸ ਦੀ ਪ੍ਰਕਿਰਿਆ ਵਿੱਚ ਨਿਊਸਫੇਅਰ, ਜੀਓਸਫੇਅਰ ਅਤੇ ਬਾਇਓਸਫੇਅਰ ਦੇ ਵਿਚਲੀ ਕੜੀ ਹੈ। ਇਸ ਦਾ ਭਾਵ ਹੈ ਕਿ ਨਿਊਸਫੇਅਰ ਜੜ ਪਦਾਰਥ ਅਤੇ ਜੀਵ ਵਿਗਿਆਨਕ ਸੰਜੀਵਤਾ ਦੇ ਵਿਚਕਾਰਲਾ ਕ੍ਰਮ ਹੈ। ਵਲਾਦੀਮਿਰ ਦੀ ਇਹ ਵੀ ਧਾਰਨਾ ਹੈ ਕਿ ਜੀਵ ਵਿਗਿਆਨਕ ਮੰਡਲ ਦੇ ਪ੍ਰਭਾਵ ਕਾਰਨ ਹੋ ਵਿਗਿਆਨਕ ਸਥਲ ਪਰਿਵਰਤਿਤ ਹੁੰਦਾ ਹੈ। ਇਸੇ ਧਾਰਨਾ ਦਾ ਅਗੇਰਲਾ ਪ੍ਰਪੇਖ ਸਿੱਧਦਾ ਹੋਇਆ ਵਲਾਦੀਮਿਰ ਦਾ ਚਿੰਤਨ ਸਪਸ਼ਟ ਕਰਦਾ ਹੈ ਕਿ ਬੋਧ ਜਾਂ ਗਿਆਨ ਦੀ ਉਤਪਤੀ ਵੀ ਜੀਵ ਵਿਗਿਆਨਕ ਮੰਡਲ ਨੂੰ ਪ੍ਰਭਾਵਿਤ ਕਰੇਗੀ। ਇਸ ਦਾ ਭਾਵ ਇਹ ਹੋਇਆ ਕਿ ਜਿਸ ਪ੍ਰਕਾਰ ਹੋ ਵਿਗਿਆਨਕ ਮੰਡਲ ਜੀਵ ਵਿਗਿਆਨਕ ਮੰਡਲ ਤੋਂ ਪ੍ਰਭਾਵਿਤ ਹੁੰਦਾ ਹੈ, ਉਸੇ ਤਰ੍ਹਾਂ ਗਿਆਨ ਜਾਂ ਬੋਧ ਜੀਵ ਵਿਗਿਆਨਕ ਮੰਡਲ ਨੂੰ ਪ੍ਰਭਾਵਿਤ ਕਰਦਾ ਹੈ। ਵਲਾਦੀਮਿਰ ਦੀ ਧਾਰਨਾ ਹੈ ਕਿ ਸੰਜੀਵ ਮੰਡਲ ਧਰਤੀ ਦੇ ਆਕਾਰ ਵਿੱਚ ਪਰਿਵਰਤਨ ਲਿਆਉਣ ਦੇ ਸਮਰੱਥ ਹੈ। ਉਸ ਅਨੁਸਾਰ ਬਾਇਓਸਫੇਅਰ ਧਰਤੀ ਉੱਪਰਲੀ ਸਭ ਤੋਂ ਵੱਡੀ ਰਸਾਇਣਿਕ ਸ਼ਕਤੀ ਹੈ। ਇਸ ਲਈ ਜੇਕਰ ਧਰਤੀ ਉੱਪਰ ਜੀਵਨ ਸਮਾਪਤ ਹੁੰਦਾ ਹੈ ਤਾਂ ਧਰਤੀ ਦੇ ਪਰਿਵਰਤਨ ਦੀ ਗਤੀ ਧੀਮੀ ਹੋ ਜਾਵੇਗੀ।
ਵਲਾਦੀਮੀਰ ਅਨੁਸਾਰ ਜੀਵ ਵਿਗਿਆਨਕ ਮੰਡਲ ਦੇ ਤਿੰਨ ਆਧਾਰ ਮਾਈਕਰੋ ਮੈਕਰੋ ਮੈਗਾ ਕੋਸਮੋਸ ਇਹ ਹਨ। ਇਹ ਤਿੰਨੇ ਹੀ ਅੰਤਰ ਸੰਬੰਧਿਤ ਹਨ। ਵਲਾਦੀਮੀਰ ਅਨੁਸਾਰ ਵਿਗਿਆਨ ਬ੍ਰਹਿਮੰਡੀ ਸੱਚ ਦੀ ਤਲਾਸ਼ ਹੈ, ਜਦੋਂ ਕਿ ਦਰਸ਼ਨ ਸ਼ਾਸਤਰ ਬ੍ਰਹਿਮੰਡੀ ਸੱਚ ਦੀ ਵਿਅਕਤੀ ਪਰ ਵਿਆਖਿਆ ਹੈ। ਉਸਦਾ ਇਹ ਵੀ ਖਿਆਲ ਸੀ ਕਿ ਵਿਗਿਆਨਿਕ ਕਾਰਜ ਵਿੱਚ ਵਿਅਕਤੀ ਦੀ ਵਿਅਕਤੀ ਪ੍ਰਗਤਾ ਦਾ ਇੱਕ ਸਥਾਨ ਹੁੰਦਾ ਹੈ ਅਤੇ ਸਿਰਜਣਾਤਮਕਤਾ ਨੂੰ ਇਸਦਾ ਆਦਰਸ਼ ਥਾਪਿਆ ਜਾਣਾ ਚਾਹੀਦਾ ਹੈ। ਵਲਾਦੀਮੀਰ ਨੇ ਆਧੁਨਿਕ ਵਿਗਿਆਨ ਨੂੰ ਐਥਿਕਸ ਨੀਤੀ ਸ਼ਾਸਤਰ ਨਾਲ ਜੋੜਨ ਦਾ ਯਤਨ ਕੀਤਾ। ਉਸ ਅਨੁਸਾਰ ਨੈਤਿਕ ਮੁੱਲ ਵਿਧਾਨ ਤੋਂ ਸੱਖਣਾ ਵਿਗਿਆਨ ਵਿਨਾਸ਼ਕਾਰੀ ਹੋ ਸਕਦਾ ਹੈ। ਇਸ ਲਈ ਉਸਨੇ ਵਿਗਿਆਨ ਵਿਅਕਤੀ ਅਤੇ ਸਮਾਜ ਨੂੰ ਉੱਚੇ ਆਦਰਸ਼ਾਂ ਨਾਲ ਜੋੜੇ ਜਾਣ ਦਾ ਸੰਕਲਪ ਪੇਸ਼ ਕੀਤਾ। ਇਸ ਤਰ੍ਹਾਂ ਵਲਾਦੀਮੀਰ ਨੇ ਵਿਗਿਆਨ ਦੀ ਨੈਤਿਕਤਾ ਦਾ ਸੰਕਲਪ ਪੇਸ਼ ਕਰਦੇ ਹੋਏ ਹਿੰਸਾ ਅਤੇ ਨਿਰਪੁਸ਼ਤਾ ਦਾ ਵਿਰੋਧ ਕੀਤਾ। ਉਸਦਾ ਖਿਆਲ ਸੀ ਕਿ ਸਮਾਜ ਵਿਚਲਾ ਹਰ ਵਿਅਕਤੀ ਅਧਿਕਾਰਾਂ ਆਜ਼ਾਦੀ ਅਤੇ ਸਨਮਾਨ ਦਾ ਹੱਕਦਾਰ ਹੈ। ਵਲਾਦੀਮੀਰ ਨੇ ਕੁਦਰਤੀ ਵਿਗਿਆਨਾਂ ਅਕਾਦਮਿਕ ਚਿੰਤਨ ਅਤੇ ਸਮਾਜ ਦੀਆਂ ਵਿਵਹਾਰਕ ਲੋੜਾਂ ਦੇ ਦਰਮਿਆਨ ਇੱਕ ਤਵਾਜ਼ਨ ਸਿਰਜੇ ਜਾਣ ਦਾ ਸੰਕਲਪ ਰੱਖਿਆ। ਉਸਨੇ ਅਕਾਦਮਿਕਤਾ ਦੀ ਖੁਦਮੁਖਤਾਰੀ ਦੀ ਗੱਲ ਕਰਦਿਆਂ ਖਿਆਲ ਦੀ ਸੁਤੰਤਰਤਾ ਦਾ ਆਦਰਸ਼ ਰੱਖਿਆ। ਉਸਦੀ ਧਾਰਨਾ ਸੀ ਕਿ ਵਿਰੋਧੀ ਵਿਚਾਰਾਂ ਦੀ ਮੌਜੂਦਗੀ ਵਿੱਚ ਵੀ ਸੰਵਾਦ ਦਾ ਅਵਸਰ ਪੈਦਾ ਹੋ ਸਕਦਾ ਹੈ। ਇਸ ਪ੍ਰਕਾਰ ਉਸਦਾ ਗਿਆਨ ਪ੍ਰਤੀ ਦ੍ਰਿਸ਼ਟੀਕੋਣ ਮਾਨਵਵਾਦੀ ਅਤੇ ਉਦਾਰਤਾ ਵਾਲਾ ਹੈ। ਵਲਾਦੀਮੀਰ ਨੇ ਸਟਾਲਿਨੀ ਮਾਰਕਸਵਾਦ ਅਤੇ ਭੌਤਿਕ ਦਵੰਦਵਾਦੀ ਦਰਸ਼ਨਧਾਰਾ ਨਾਲ ਸੰਵਾਦ ਸਿਰਜਦਿਆਂ ਕਿਸੇ ਵੀ ਵਿਚਾਰ ਜਾਂ ਫਲਸਫੇ ਦੇ ਸ੍ਰੇਸ਼ਟ ਹੋਣ ਦੀ ਹੱਠ ਧਰਮੀ ਨੂੰ ਅਸਵੀਕਾਰ ਕੀਤਾ। ਉਸਦਾ ਖਿਆਲ ਸੀ ਕਿ ਦਰਸ਼ਨ ਸ਼ਾਸਤਰ ਦਾ ਸੁਭਾਅ ਬਹੁਲਵਾਦੀ ਹੈ, ਨਾ ਕਿ ਏਕਾਧਿਕਾਰਵਾਦੀ। ਉਸਦਾ ਇਹ ਵੀ ਵਿਚਾਰ ਸੀ ਕਿ ਕਿਸੇ ਵੀ ਪ੍ਰਕਾਰ ਦੇ ਵਿਗਿਆਨਿਕ ਵਿਗਿਆਨ ਦੀ ਖਸਰਤ ਨੂੰ ਕਿਸੇ ਵੀ ਪ੍ਰਕਾਰ ਦੀ ਵਰਗਤਾ, ਵਿਚਾਰਧਾਰਾ ਜਾਂ ਰਾਸ਼ਟਰੀਅਤਾ ਤੱਕ ਸੀਮਿਤ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗਿਆਨ ਦਾ ਸੁਭਾਅ ਖੇਤਰੀ ਜਾਂ ਸ਼੍ਰੇਣੀ ਮੁਲਕ ਨਹੀਂ, ਸਗੋਂ ਬ੍ਰਹਿਮੰਡੀ ਹੈ। ਉਸਨੇ ਵਿਗਿਆਨ ਨੂੰ ਮਹਿਜ ਵਿਚਾਰਧਾਰਕ ਉਪਕਰਨ ਬਣਾਉਣ ਦਾ ਵਿਰੋਧ ਕੀਤਾ। ਵਲਾਦੀਮੀਰ ਨੇ ਸਮੇਂ ਅਤੇ ਸਥਾਨ ਦੀ ਸੰਪੇਖਤਾ ਦਾ ਸਿਧਾਂਤ ਪੇਸ਼ ਕੀਤਾ। ਇਸ ਸਿਧਾਂਤ ਅਨੁਸਾਰ ਸੁੱਚਾ ਸਮੁੱਚਾ ਬ੍ਰਹਿਮੰਡ ਅਤੇ ਇਸ ਦੇ ਖੰਡ ਆਪਸ ਵਿੱਚ ਜੀਵੰਤ ਰੂਪ ਵਿੱਚ ਇੱਕ ਸੁਰ ਅਤੇ ਅੰਤਰ ਸੰਬੰਧਿਤ ਹਨ। ਇਸ ਲਈ ਵਿਗਿਆਨ ਨਾ ਕੇਵਲ ਧਰਤੀ ਸਗੋਂ ਸਮੁੱਚੇ ਬ੍ਰਹਿਮੰਡ ਦੀ ਭਲਾਈ ਲਈ ਵਚਨਬੱਧ ਹੈ। ਵਰਨਾਦਸਕੀ ਨੇ ਸਮੁੱਚੀ ਮਾਨਤਾ ਦੀ ਭਲਾਈ ਲਈ ਜਿਹੜੇ ਅੱਤ ਲੋੜੀਂਦੇ ਅਵਸਰ ਪੈਦਾ ਕਰਨ ਦੀ ਲੋੜ 'ਤੇ ਜ਼ੋਰ ਦਿੱਤਾ, ਉਹਨਾਂ ਵਿੱਚੋਂ ਪ੍ਰਮੁੱਖ ਹਨ। ਧਰਤੀ ਜਾਂ ਗ੍ਰਹਿ ਤੋਂ ਜੰਗ ਵਰਗੇ ਤਬਾਹਕੁਨ ਮੌਕਿਆਂ ਦਾ ਖਾਤਮਾ। ਧਰਤੀ ਦੇ ਹਰ ਭਾਗ ਉੱਤੇ ਵਸਦੇ ਜਨ ਸਮੂਹਾਂ ਦਾ ਸਰਵਪੱਖੀ ਵਿਕਾਸ ਅਤੇ ਪੂਰਨ ਵਸੇਵਾ, ਜਨ ਸੰਚਾਰ ਦੇ ਸਾਧਨਾਂ ਦਾ ਵਿਕਾਸ, ਊਰਜਾ ਦੇ ਨਵੇਂ ਸਰੋਤਾਂ ਦੀ ਖੋਜ, ਵੱਖ ਵੱਖ ਕੌਮੀਤਾ ਵਿਚਕਾਰ ਆਰਥਿਕ, ਰਾਜਨੀਤਿਕ ਅਤੇ ਸੱਭਿਆਚਾਰਕ ਸੰਯੋਗ, ਵੱਖ ਵੱਖ ਦੇਸ਼ਾਂ ਵਿਚਕਾਰ ਹਰ ਪ੍ਰਕਾਰ ਦੇ ਵੈਰ ਵਿਰੋਧ ਦਾ ਖਾਤਮਾ, ਨਸਲਵਾਦੀ ਰੋਜ਼ਾਨਾ ਦੀ ਸਮਾਪਤੀ, ਭੁੱਖਮਰੀ ਅਤੇ ਮਹਾਂਮਾਰੀਆਂ ਦਾ ਖਾਤਮਾ ਪ੍ਰਮੁੱਖ ਹਨ। ਸਾਰਾਂਸ਼ ਵਜੋਂ ਇਹ ਤਸਲੀਮ ਕੀਤਾ ਜਾ ਸਕਦਾ ਹੈ ਕਿ ਵਲਾਦੀਮੀਰ ਦੇ ਬਹੁਦਿਸ਼ਾਵੀ ਕਾਰਜ ਖੇਤਰ ਵਿੱਚ ਨਿਹਿਤ ਉਸ ਦੀਆਂ ਦਾਰਸ਼ਨਿਕ ਅੰਤਰਦ੍ਰਿਸ਼ਟੀਆਂ ਅਤਿਅੰਤ ਮਹੱਤਵਪੂਰਨ ਹਨ। ਉਸ ਦੁਆਰਾ ਸੰਕਲਪਿਤ ਮਾਨਵਵਾਦੀ ਵਿਗਿਆਨ ਵਰਤਮਾਨ ਸਮੇਂ ਦੀਆਂ ਚੁਣੌਤੀਆਂ ਦੇ ਸਨਮੁੱਖ ਕੋਈ ਅੰਤਰ ਰਾਸ਼ਟਰੀ ਸਦਭਾਵਨਾ ਅਤੇ ਇਕਸੁਰਤਾ ਦਾ ਦਰਤਲ ਪੈਦਾ ਕਰਨ ਦੇ ਸਮਰੱਥ ਹੈ। ਵਿਗਿਆਨ ਦੇ ਨੀਤੀ ਸ਼ਾਸਤਰ ਦੀ ਤਜਵੀਜ਼ ਵਿਚਲੇ ਮਾਨਵਵਾਦੀ ਸਿਧਾਂਤ ਨਿਸ਼ਚੇ ਹੀ ਉਸਦੇ ਚਿੰਤਨ ਦੀ ਗੈਰ ਗੰਭੀਰ ਦਾਰਸ਼ਨਿਕਤਾ ਦਾ ਇੱਕ ਸਮਰਥਨਵਾਨ ਪ੍ਰਤੀਕ ਸਿਰਜਣ ਵਿੱਚ ਸਫਲ ਹੈ। ਥੈਂਕ ਯੂ।